Alright, so in this video just ਗੱਲ ਕਰਨ ਜਾ ਰਹੇ ਹਾਂ ਜੀ about life in Calgary. As you already know that I recently moved from Toronto to Calgary and it's been more than 2 weeks since I've been living here and I think this is the right time to share my initial impressions about the city. कि city itself ਕਿੱਦਾਂ ਦੀ ਆ, landscape ਕਿੱਦਾਂ ਦਾ, ਇੱਥੇ infrastructure ਕਿੱਦਾਂ ਦਾ and crime rate ਵਗੈਰਾ ਦਾ ਕੀ ਹਿਸਾਬ ਕਿਤਾਬ ਆ, ਕਿੰਨੀ ਸੇਫ ਆ ਸਿਟੀ ਇੱਥੇ and transportation ਦਾ ਕੀ ਹਿਸਾਬ ਕਿਤਾਬ ਆ, weather conditions ਕਿੱਦਾਂ ਦੀਆਂ ਇੱਥੇ and job opportunities ਕਿੱਦਾਂ ਦੀਆਂ। ਸੋ ਅਗਰ ਤੁਸੀਂ ਕੈਲਗਰੀ ਆਉਣ ਦਾ ਪਲਾਨ ਕਰ ਰਹੇ ਹੋ ਤੁਹਾਨੂੰ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਮਿਲ ਜਾਵੇ ਜਿਹੜੀ ਕਿ ਇੱਥੇ ਮੈਨੂੰ ਆ ਕੇ ਐਕਸਪੀਰੀਅੰਸ ਕਰਨ ਨੂੰ ਮਿਲੀਆਂ ਚੀਜ਼ਾਂ। Before you make your plan to move here, you must watch this video till the end. So without wasting much time, let's start the video. ਸੋ ਜਿਹੜੀ ਕੈਲਗਰੀ ਸਿਟੀ ਹੈ ਆਈ ਬਿਲੀਵ ਇਟ ਇਜ਼ ਸਿਟਿੰਗ ਔਨ ਦਾ ਟਾਪ ਆਫ ਅ ਹਿਲੀ ਰੀਜਨ। ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਕੋਡ ਡਾਊਨਟਾਊਨ ਦੇ ਵਿੱਚ ਹੁੰਦੇ ਹੋ ਯੂ ਡੋਂਟ ਐਕਚੁਅਲੀ ਰੀਅਲਾਈਜ਼ ਇਟ, ਬਟ ਜਦੋਂ ਤੁਸੀਂ ਡਾਊਨਟਾਊਨ ਤੋਂ ਬਾਹਰ ਨਿਕਲਣਾ ਡਰਾਈਵ ਕਰਨਾ ਸ਼ੁਰੂ ਕਰਦੇ ਹੋ ਟੂਵਰਡਸ ਦ ਸਬਰਬਸ ਏਰੀਆ ਜਾਂ ਫਿਰ ਨਾਰਥ ਈਸਟ ਨਾਰਥ ਵੈਸਟ ਪਾਰਟ ਆਫ ਕੈਲਗਰੀ ਜਿੱਥੇ ਕਿ ਆਪਣੀ ਇੰਡੀਅਨ ਕਮਿਊਨਿਟੀ ਰਹਿੰਦੀ ਆ, ਉਹ ਸਾਰੇ ਪਹਾੜੀ ਇਲਾਕਾ ਜਿਹਾ ਹੀ ਆ। ਪਹਾੜੀਆਂ ਬਣੀਆਂ ਹੋਈਆਂ, ਸੜਕਾਂ ਉੱਤੇ ਜਾ ਰਹੀਆਂ, ਥੱਲੇ ਜਾ ਰਹੀਆਂ, ਜਸਟ ਲਾਈਕ ਅਵਰ ਹਿਮਾਚਲ ਪ੍ਰਦੇਸ਼। ਠੀਕ ਹੈ ਜੀ, ਉੱਦਾਂ ਦਾ ਥੋੜ੍ਹਾ ਬਹੁਤ ਇਲਾਕਾ ਹੈਗਾ ਐਂਡ ਉੱਥੇ ਜਿਹੜੇ ਆਪਣੇ ਇੰਡੀਅਨ ਕਮਿਊਨਿਟੀ ਸਾਰੇ ਉੱਥੇ ਰਹਿੰਦੇ, ਤੁਹਾਨੂੰ ਘਰ ਦਿਖੂਗੇ ਸਾਰੇ ਦੇ ਸਾਰੇ ਕਿ ਕੋਈ ਉਚਾਈ 'ਤੇ ਬਣਿਆ ਹੋਇਆ, ਕੋਈ ਥੱਲੇ ਨੂੰ ਜਾ ਰਹੀ ਸੜਕ, ਕੋਈ ਕੁਛ ਹੋ ਰਿਹਾ। ਤਾਂ ਉੱਦਾਂ ਦੀ ਸਿਟੀ ਦਾ ਲੈਂਡਸਕੇਪ ਥੋੜ੍ਹਾ ਜਿਹਾ ਹਿਲੀ ਰੀਜਨ ਟਾਈਪ ਦਾ। ਐਂਡ ਅਦਰ ਦੈਨ ਦੈਟ ਤੁਹਾਨੂੰ ਓਬਵੀਅਸਲੀ ਡਾਊਨਟਾਊਨ ਦੇ ਵਿੱਚ ਟੋਰੰਟੋ ਡਾਊਨਟਾਊਨ ਟਾਈਪ ਦੀ ਵਾਈਬਸ ਮਿਲ ਜਾਂਦੀਆਂ, ਬਟ ਓਬਵੀਅਸਲੀ ਇਟ ਇਜ਼ ਨਥਿੰਗ ਟੂ ਕਮ ਐਜ਼ ਕੰਪੇਅਰ ਟੂ ਟੋਰੰਟੋ ਡਾਊਨਟਾਊਨ। ਟੋਰੰਟੋ ਡਾਊਨਟਾਊਨ ਇਜ਼ ਲਾਈਕ ਕੰਕਰੀਟ ਜੰਗਲ। ਠੀਕ ਹੈ ਜੀ, ਬਟ ਇੱਥੇ ਇੱਦਾਂ ਦਾ ਨਹੀਂ ਹੈ, ਇੱਥੇ ਬਿਲਡਿੰਗਸ ਹੈਗੀਆਂ ਬਟ ਇੰਨੀਆਂ ਜ਼ਿਆਦਾ ਨਹੀਂ ਹੈ ਕਿ ਤੁਸੀਂ ਲੋਸਟ ਹੀ ਹੋ ਜਾਓ। ਜਿਵੇਂ ਟੋਰੰਟੋ ਡਾਊਨਟਾਊਨ 'ਚ ਯੂ ਕੈਨ ਐਕਚੁਅਲੀ ਗੈਟ ਲੋਸਟ ਬਿਕੋਜ਼ ਪੂਰੀ ਬਿਲਡਿੰਗਸ ਸਾਰਾ ਕੁਝ ਸਿਮਿਲਰ ਲੱਗ ਰਿਹਾ, ਬਟ ਇੱਥੇ ਇੱਦਾਂ ਦਾ ਨਹੀਂ ਹੈਗਾ। ਐਂਡ ਅਦਰ ਦੈਨ ਦੈਟ ਆਪਾਂ ਗੱਲ ਕਰੀਏ ਸਿਟੀ ਦੇ ਬਾਰੇ, ਅਤੇ ਇੱਥੇ ਜਿਹੜੀ ਪਾਪੂਲੇਸ਼ਨ ਆ ਸੋ ਫਾਰ 2 ਵੀਕਸ ਹੋ ਗਏ ਮੈਨੂੰ ਰਹਿੰਦੇ, ਮੈਂ ਬਾਹਰ ਵਾਕ ਵੀ ਕਰਨ ਨਿਕਲਿਆ ਐਂਡ ਮੈਂ ਡਰਾਈਵ ਤਾਂ ਚਲੋ ਡੈਫੀਨੇਟਲੀ ਕਰ ਹੀ ਰਿਹਾ ਹਾਂ। ਅਤੇ ਜੋ ਮੈਂ ਦੇਖਿਆ ਹੁਣ ਤੱਕ ਇੱਥੇ ਪਾਪੂਲੇਸ਼ਨ ਇੰਨੀ ਜ਼ਿਆਦਾ ਨਹੀਂ ਆ। ਆਈ ਮੀਨ ਓਬਵੀਅਸਲੀ ਕੈਲਗਰੀ ਹੈਜ਼ ਅ ਲੋਟ ਆਫ ਪਾਪੂਲੇਸ਼ਨ ਬਟ ਇਫ ਵੀ ਕੰਪੇਅਰ ਟੂ ਟੋਰੰਟੋ ਇਟ ਇਜ਼ ਨਾਟ ਡੈਂਸਲੀ ਪਾਪੂਲੇਟਿਡ। ਕਿਉਂਕਿ ਮੈਂ ਬਾਹਰ ਨਿਕਲਿਆ ਮੈਨੂੰ ਸੜਕਾਂ 'ਤੇ ਇੰਨਾ ਜ਼ਿਆਦਾ ਪੈਡਿਸਟਰੀਅਨ ਇੰਨੇ ਜ਼ਿਆਦਾ ਕਰਾਊਡ ਨਹੀਂ ਦਿਖਿਆ ਜਿੰਨਾ ਆਪਣੇ ਨੂੰ ਟੋਰੰਟੋ ਦੀ ਸੜਕਾਂ 'ਤੇ ਦਿਖਦਾ ਵਾ। ਉਹ ਤਾਂ ਬਿਲਕੁਲ ਹੀ ਮੇਲੇ ਵਾਲਾ ਹਿਸਾਬ ਹੁੰਦਾ ਟੋਰੰਟੋ ਡਾਊਨਟਾਊਨ ਦੇ ਵਿੱਚ, ਬਟ ਇੱਥੇ ਇੱਦਾਂ ਦਾ ਕੁਛ ਨਹੀਂ ਹੈਗਾ। ਐਂਡ ਟ੍ਰੈਫਿਕ ਦੀ ਵੀ ਗੱਲ ਕਰ ਲਿੱਤੀ ਜਾਵੇ, ਟ੍ਰੈਫਿਕ ਹੈਗਾ ਬਟ ਇਟ ਇਜ਼ ਨਾਟ ਐਜ਼ ਬੈਡ ਐਜ਼ ਇਨ ਟੋਰੰਟੋ ਬਿਕੋਜ਼ ਆਈ ਰਿਮੈਂਬਰ ਵੈਨ ਆਈ ਯੂਜ਼ ਟੂ ਡਰਾਈਵ ਇਨ ਟੋਰੰਟੋ ਡਾਊਨਟਾਊਨ ਆਲਮੋਸਟ ਐਵਰੀ ਡੇ ਇਨ ਮਾਈ ਲਾਈਫ when I was in Toronto. During rush hour, first of all, rush hour in Toronto is 24/7. It's always a rush hour, but here it's not same thing. ठीक है, and other than that जो ਇੱਥੇ rush hour ਹੁੰਦਾ ਵੀ ਆ ਤੁਹਾਨੂੰ ਕਿੰਨਾ ਟਾਈਮ ਲੱਗਦਾ 1 ਕਿਲੋਮੀਟਰ ਕਵਰ ਕਰਨ ਨੂੰ 2 ਜਾਂ 3 ਮਿੰਟ ਇਫ ਯੂ ਆਰ ਡਰਾਈਵਿੰਗ। ਬਟ ਅਗਰ ਇਹ ਤੁਸੀਂ ਟੋਰੰਟੋ ਡਾਊਨਟਾਊਨ 'ਚ ਹੋਵੋ 1 ਕਿਲੋਮੀਟਰ ਨੇ ਤੁਹਾਡੇ 10 ਤੋਂ 15 ਮਿੰਟ ਬੜੇ ਆਰਾਮ ਨਾਲ ਲੈ ਲੈਣੇ ਆ। 2-3 ਵਾਰ ਟ੍ਰੈਫਿਕ ਲਾਈਟਾਂ ਲਾਲ ਤੋਂ ਹਰੀਆਂ ਹੋਈਆਂ ਨੇ ਬਟ ਯੂ ਵਿਲ ਬੀ ਸਟਿਲ ਸਿਟਿੰਗ ਔਨ ਦ ਸੇਮ ਇੰਟਰਸੈਕਸ਼ਨ ਬਿਕੋਜ਼ ਟ੍ਰੈਫਿਕ ਇੰਨਾ ਜ਼ਿਆਦਾ ਟੋਰੰਟੋ ਡਾਊਨਟਾਊਨ ਦੇ ਵਿੱਚ, ਬਟ ਇੱਥੇ ਇੰਨੀ ਜ਼ਿਆਦਾ ਪਾਪੂਲੇਸ਼ਨ ਨਹੀਂ ਹੈ, ਇੰਨਾ ਜ਼ਿਆਦਾ ਟ੍ਰੈਫਿਕ ਨਹੀਂ ਹੈ। ਐਂਡ ਆਪਣੀ ਸਰਾਊਂਡਿੰਗਸ ਦੀ ਗੱਲ ਕਰ ਲਿੱਤੀ ਜਾਵੇ ਤਾਂ ਇੱਥੇ ਡੈਫੀਨੇਟਲੀ ਬਹੁਤ ਸਾਰੇ ਪਾਰਕਸ ਆ ਕਿਉਂਕਿ ਇੱਥੇ ਜਗ੍ਹਾ ਹੀ ਬਹੁਤ ਸਾਰੀ ਆ ਐਂਡ ਪਾਰਕਸ ਹੋਣ ਦੇ ਨਾਲ ਨਾਲ ਇੱਥੇ ਓਪਨ ਪਾਰਕਿੰਗ ਲਾਟ ਵੀ ਆ ਜਿਹੜੇ ਕਿ ਕਾਮਨ ਨਹੀਂ ਹੈਗੇ ਟੋਰੰਟੋ ਡਾਊਨਟਾਊਨ 'ਚ ਕਿਉਂਕਿ ਉੱਥੇ ਜਗ੍ਹਾ ਹੀ ਨਹੀਂ ਹੈਗੀ ਪੈਰ ਰੱਖਣ ਦੀ। ਐਂਡ ਬਾਕੀ ਮਾਲਸ ਵਗੈਰਾ ਦੀ ਗੱਲ ਕਰ ਲਿੱਤੀ ਜਾਵੇ ਤਾਂ ਆਈ ਡੋਂਟ ਥਿੰਕ ਵੀ ਕੈਨ ਕੰਪੇਅਰ ਮਾਲਸ ਮਾਲਸ ਇਨ ਕੈਲਗਰੀ ਐਜ਼ ਟੂ ਮਾਲਸ ਇਨ ਟੋਰੰਟੋ ਕਿਉਂਕਿ ਇੱਥੇ ਮੈਂ ਇੱਕ ਹੀ ਮਾਲ 'ਚ ਗਿਆ ਸੀ ਜਿਹੜਾ ਕਿ ਵਾਸ ਲੁਕਿੰਗ ਲਾਈਕ ਏ ਬਰੁਕਫੀਲਡ ਪਲੇਸ। 4 ਫਲੋਰ ਦਾ ਮਾਲ ਸੀਗਾ। ਆਈ ਥਿੰਕ ਇਹਨਾਂ ਨੇ ਆਪਣੇ ਵੱਲੋਂ ਕਾਫੀ ਵਧੀਆ ਮਾਲ ਬਣਾਇਆ ਹੋਇਆ ਸੀ ਬਟ ਇੰਨੇ ਜ਼ਿਆਦਾ ਉਹਦੇ 'ਚ ਬ੍ਰਾਂਡਸ ਨਹੀਂ ਸੀਗੇ ਐਂਡ ਇੰਨਾ ਵੱਡਾ ਮਾਲ ਨਹੀਂ ਸੀਗਾ। ਜਿਵੇਂ ਆਪਣੇ ਉੱਥੇ ਸਕੁਅਰ 1 ਚਲੇ ਜਾਓ, ਯਾਰਕਡੇਲ ਚਲੇ ਜਾਓ, ਤੁਸੀਂ ਈਟਨ ਸੈਂਟਰ ਚਲੇ ਜਾਓ, ਯੂ ਕੈਨ ਗੈਟ ਲੋਸਟ। ਬਟ ਇੱਥੇ ਦਾ ਮਾਲ ਵਾਸ ਮੋਰ ਲੁਕਿੰਗ ਮੋਰ ਲਾਈਕ ਬਰੁਕਫੀਲਡ ਪਲੇਸ ਆਪਣੇ ਟੋਰੰਟੋ ਦਾ, ਬਟ ਹਾਂ ਇੰਨਾ ਤਗੜਾ ਜ਼ਬਰਦਸਤ ਮਾਲ ਨਹੀਂ ਲੱਗ ਰਿਹਾ ਸੀ ਐਂਡ ਮੋਰ ਓਵਰ ਉੱਥੇ ਕਰਾਊਡ ਨਹੀਂ ਸੀਗਾ। ਆਈ ਵੈਂਟ ਔਨ ਏ ਸੈਟਰਡੇ ਆਫਟਰਨੂਨ ਐਂਡ ਕਰਾਊਡ ਬਿਲਕੁਲ ਨਹੀਂ ਸੀਗਾ। ਇੱਦਾਂ ਲੱਗ ਰਿਹਾ ਸੀ ਜਿੱਦਾਂ ਨਾ ਮਤਲਬ ਮੰਡੇ ਦੀ ਸਵੇਰ ਦੇ 9 ਵੱਜ ਰਹੇ ਆ। ਸੋ ਇੱਥੇ ਕਰਾਊਡ ਬਿਲਕੁਲ ਨਹੀਂ ਹੈਗਾ। ਬਟ ਹਾਂ ਇੱਥੇ ਵੀ ਟੋਰੰਟੋ ਡਾਊਨਟਾਊਨ ਵਾਂਗ ਪੈਟੀਓਜ਼ ਵਗੈਰਾ ਹੈਗੇ ਬਟ ਇੰਨੇ ਜ਼ਿਆਦਾ ਨਹੀਂ ਹੈਗੇ। ਇਫ ਯੂ ਗੋ ਟੂ ਟੋਰੰਟੋ ਡਾਊਨਟਾਊਨ ਯੂ ਕੈਨ ਸੀ ਅ ਲੋਟ ਆਫ ਮੂਵਿੰਗ ਵਹੀਕਲਸ ਜਿਹੜੇ ਕਿ ਤੁਹਾਨੂੰ ਹੌਟ ਡੌਗ ਵਗੈਰਾ ਵੇਚ ਰਹੇ ਆ, ਜਗ੍ਹਾ ਜਗ੍ਹਾ 'ਤੇ ਪੈਟੀਓਜ਼ ਲੱਗੇ ਹੋਏ। ਇੱਥੇ ਸੋ ਫਾਰ ਵਟ ਆਈ ਗੌਟ ਟੂ ਨੋ ਇਜ਼ ਇੱਥੇ 17th ਸਟਰੀਟ ਆ ਟੋਰੰਟੋ ਆਪਣੇ ਕੈਲਗਰੀ ਡਾਊਨਟਾਊਨ ਦੇ ਵਿੱਚ ਜਿੱਥੇ ਕਿ ਪੈਟੀਓਜ਼ ਵਗੈਰਾ ਲੱਗਦੇ ਸਾਰੇ। ਉਸ ਤੋਂ ਇਲਾਵਾ 1-2 ਸਟਰੀਟਸ ਹੋਰ ਆ। ਅਦਰ ਦੈਨ ਦੈਟ ਪੂਰੀ ਤਾਂ ਪੈਟੀਓਜ਼ ਨਹੀਂ ਹੋਏ ਪਏ ਇੱਥੇ ਜਿੱਦਾਂ ਆਪਣੇ ਰੌਣਕ ਮੇਲਾ ਲੱਗਦਾ ਟੋਰੰਟੋ ਦੇ ਵਿੱਚ। ਸੋ ਥੋੜ੍ਹਾ ਬਹੁਤ ਇੱਥੇ ਸਿਟੀ ਹੈਪਨਿੰਗ ਥੋੜ੍ਹੀ ਜਿਹੀ ਘੱਟ ਆ ਜੋ ਹੁਣ ਤੱਕ ਮੈਂ ਦੇਖਿਆ ਵਾ। ਐਂਡ ਸੋ ਫਾਰ ਵੈਦਰ ਹੈਜ਼ ਬਿਨ ਨਾਈਸ। ਠੀਕ ਹੈ ਜੀ, ਆਈ ਲੈਂਡਡ ਹੇਅਰ ਔਨ March 1 ਐਂਡ ਸੋ ਫਾਰ ਵੈਦਰ ਸਨੀ ਜਿਹਾ ਚੱਲ ਰਿਹਾ, ਕਲੀਅਰ ਸਕਾਈ ਚੱਲ ਰਿਹਾ, ਕਾਫੀ ਮੌਸਮ ਸਹੀ ਆ। ਦਿਸ ਇਜ਼ ਦ ਸੇਮ ਵੈਦਰ ਦੈਟ ਵੀ ਸੀ ਇਨ ਟੋਰੰਟੋ ਬਟ ਆਈ ਥਿੰਕ ਇੱਥੇ ਵੈਦਰ ਖਰਾਬ ਹੁੰਦਾ ਦਸੰਬਰ ਜਨਵਰੀ ਦੇ ਆਸ-ਪਾਸ ਹੀ। ਉਦੋਂ ਹੀ ਆ ਜਦੋਂ ਬਹੁਤ ਜ਼ਿਆਦਾ ਟੈਂਪਰੇਚਰ ਡਰੋਪ ਡਾਊਨ ਹੋ ਜਾਂਦਾ ਐਂਡ ਲੋਕੀ ਕਹਿੰਦੇ ਵੀ ਅਲਬਰਟਾ ਬਹੁਤ ਠੰਡਾ, ਕੈਲਗਰੀ ਬਹੁਤ ਠੰਡਾ। ਬਟ ਅਦਰ ਦੈਨ ਦੈਟ ਆਈ ਕੇਮ ਹੇਅਰ ਇਨ March ਐਂਡ ਇਟਸ ਗੋਇੰਗ ਗੁੱਡ ਸੋ ਫਾਰ। ਮੈਨੂੰ ਕੋਈ ਕੰਪਲੇਂਟ ਨਹੀਂ ਹੈਗੀ ਵੈਦਰ ਨੂੰ ਲੈ ਕੇ। ਅਤੇ ਇੱਕ ਮੈਨੂੰ ਕਮੈਂਟ ਆ ਸੀਗਾ ਇੱਕ ਬੰਦੇ ਦਾ ਪੁੱਛਦੇ ਸੀ ਬਈ ਹੋਮਲੈਸ ਵਗੈਰਾ ਇੱਥੇ ਕਿੱਦਾਂ ਹੈਗਾ, ਕੀ ਸੇਫਟੀ ਵਗੈਰਾ ਕੀ ਆ। ਹੁਣ ਆਪਾਂ ਟੋਰੰਟੋ ਡਾਊਨਟਾਊਨ ਦੇ ਵਿੱਚ ਜਾਂਦੇ ਹੋ ਤੁਸੀਂ ਬਹੁਤ ਤਰੀਕੇ ਦੇ ਲੋਕ ਦੇਖੋਗੇ ਉੱਥੇ।
ਯੂ ਵਿਲ ਸੀ ਅ ਲੋਟ ਆਫ ਪੀਪਲ ਦੈਟ ਯੂ ਡੂ ਨਾਟ ਵਾਂਟ ਟੂ ਗੈਟ ਬੰਪਡ ਇਨਟੂ, ਠੀਕ ਹੈ ਜੀ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨਾਲ ਤੁਸੀਂ ਕੋਈ ਗੱਲਬਾਤ ਸ਼ੁਰੂ ਹੀ ਨਹੀਂ ਕਰਨਾ ਚਾਹੋਗੇ ਕਿਉਂਕਿ ਉਹ ਸੇਫਟੀ ਕੰਸਰਨ ਆ ਜਾਂਦੇ ਉੱਤੇ। ਇੱਥੇ ਵੀ ਉੱਦਾਂ ਦੇ ਲੋਕ ਹੈਗੇ, ਬਟ ਸੋ ਫਾਰ ਆਈ ਹੈਵ ਸੀਨ ਓਨਲੀ 1 or 2 ਹੋਮਲੈਸ ਗਾਇਜ਼ ਔਨ ਦ ਸਟਰੀਟਸ ਔਰ ਲਾਈਕ ਅਰਾਊਂਡ ਦ ਮਾਲਸ। ਉਸ ਤੋਂ ਜ਼ਿਆਦਾ ਮੈਨੂੰ ਨਹੀਂ ਦਿਖਿਆ, ਜੋ ਕਿ ਟੋਰਾਂਟੋ ਡਾਊਨਟਾਊਨ ਦੇ ਵਿੱਚ ਤਾਂ ਬਈ ਬਹੁਤ ਜ਼ਿਆਦਾ ਤੁਹਾਨੂੰ ਹੋਮਲੈਸ ਲੋਕ ਦਿਖਦੇ ਆ, ਵਿਚ ਅਗੇਨ ਕਮਸ ਟੂ ਲਾਈਕ ਯੋਰ ਸੇਫਟੀ ਕੰਸਰਨ, ਕਿਉਂਕਿ ਤੁਹਾਨੂੰ ਪਤਾ ਬਹੁਤ ਸਾਰੇ ਡਰੱਗ ਐਡਿਕਟਸ ਹੁੰਦੇ ਸੜਕਾਂ 'ਤੇ। ਬਟ ਹਾਂ, ਇਹ ਜਿਹੜੀ ਚੀਜ਼ਾਂ ਵਾ ਇੱਕ ਵੱਡੇ ਸ਼ਹਿਰ ਦੇ ਨਾਲ ਡੈਫੀਨੇਟਲੀ ਆਉਂਦੀਆਂ ਵਾ, ਅਤੇ ਇਹ ਚੀਜ਼ਾਂ ਮੈਂ ਕੋਈ ਮਾੜੀਆਂ ਨਹੀਂ ਇੱਦਾਂ ਕਹਿ ਰਿਹਾ, ਇਟ ਇਜ਼ ਜਸਟ ਅ ਪਾਰਟ ਆਫ ਦ ਸਿਟੀ ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ ਉੱਥੇ। ਅਦਰ ਦੈਨ ਦੈਟ ਮੈਂ ਕੋਈ ਡੀਫੇਮ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਂ ਟੋਰਾਂਟੋ ਇਜ਼ ਟੋਰਾਂਟੋ, ਠੀਕ ਆ, ਆਪਾਂ ਉਹਨੂੰ ਕੰਪੇਅਰ ਨਹੀਂ ਕਰ ਸਕਦੇ, ਬਟ ਮੈਂ ਐਜ਼ ਅ ਰੈਫਰੈਂਸ ਯੂਜ਼ ਕਰ ਰਿਹਾ ਕਿਉਂਕਿ ਮੈਂ ਉੱਥੋਂ ਮੂਵ ਹੋਇਆ ਕੈਲਗਰੀ ਦੇ ਵਿੱਚ। ਬਾਕੀ ਹਾਂ, ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਕੈਲਗਰੀ ਇਜ਼ ਨਾਟ ਅ 24/7 ਸਿਟੀ। ਇੱਥੇ ਹਰ ਇੱਕ ਚੀਜ਼ ਅਰਾਊਂਡ ਰਾਤ ਦੇ 8 ਵਜੇ 9 ਵਜੇ 10 ਵਜੇ ਬੰਦ ਹੋ ਜਾਂਦੀਆਂ, ਐਂਡ ਦੇਰ ਆਰ ਵੈਰੀ ਫਿਊ ਰੈਸਟੋਰੈਂਟਸ ਜਾਂ ਵੈਰੀ ਫਿਊ ਗਰੋਸਰੀ ਸਟੋਰਸ ਜਾਂ ਫਿਰ ਸਰਵਿਸ ਸੈਂਟਰਸ ਜਿਹੜੇ ਕਿ 24/7 ਖੁੱਲ੍ਹੇ ਹੁੰਦੇ ਆ, ਅਨਲਾਈਕ ਟੋਰਾਂਟੋ। ਇਫ ਯੂ ਆਰ ਇਨ ਟੋਰਾਂਟੋ everything is accessible 24/7, anything you needed you can get it 24/7, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਉਹਦੇ ਵਿੱਚ ਆਉਣ ਵਾਲੀ। ਬਟ ਇੱਥੇ ਇੱਦਾਂ ਤਾਂ ਨਹੀਂ ਆ, ਇਹ ਸਿਟੀ ਰਾਤ ਨੂੰ ਬੰਦ ਹੋ ਜਾਂਦੀ ਆ, ਮੋਸਟ ਆਫ ਚੀਜ਼ਾਂ ਰਾਤ ਨੂੰ ਅਵੇਲੇਬਲ ਨਹੀਂ ਹੁੰਦੀਆਂ, ਸੋ ਇਹ ਚੀਜ਼ ਤੁਸੀਂ ਆਪਣੇ ਦਿਮਾਗ ਦੇ ਵਿੱਚ ਰੱਖ ਸਕਦੇ ਹੋ। ਅਦਰ ਦੈਨ ਦੈਟ ਟਰਾਂਸਪੋਰਟੇਸ਼ਨ, ਸੋ ਫਾਰ ਵਟ ਆਈ ਹੈਵ ਸੀਨ ਸੋ ਫਾਰ there are not as many buses as you see in Toronto। ਇੱਥੇ ਨਹੀਂ ਜ਼ਿਆਦਾ ਬੱਸਿਸ ਮੈਂ ਨਹੀਂ ਦੇਖੀਆਂ, ਬਟ ਇਫ ਯੂ ਆਰ ਇਨ ਕੈਲਗਰੀ ਡਾਊਨਟਾਊਨ ਆਈ ਥਿੰਕ ਯੂ ਸ਼ੁੱਡ ਬੀ ਗੁੱਡ, ਕਿਉਂਕਿ ਜਗ੍ਹਾ ਜਗ੍ਹਾ 'ਤੇ ਇੱਥੇ ਸਟਾਪਸ ਲੱਗੇ ਹੋਏ ਆ, ਬੱਸ ਸਟਾਪਸ। ਸੋ ਆਈ ਥਿੰਕ ਇਫ ਯੂ ਆਰ ਇਨ ਕੈਲਗਰੀ ਡਾਊਨਟਾਊਨ ਇਟ ਸ਼ੁੱਡ ਬੀ ਫਾਈਨ, ਬਟ ਇਫ ਯੂ ਆਰ ਨਾਟ ਲਿਵਿੰਗ ਇਨ ਡਾਊਨਟਾਊਨ ਏਰੀਆ ਬਟ ਇਨ ਸਬਰਬਸ ਏਰੀਆ, ਬਟ ਆਈ ਹੈਵ ਸੀਨ ਸੋ ਫਾਰ ਅ ਲੋਟ ਆਫ ਪੀਪਲ ਸੇ ਕਿ ਤੁਹਾਨੂੰ ਕੈਲਗਰੀ ਵਿੱਚ ਗੱਡੀ ਰੱਖਣੀ ਚਾਹੀਦੀ ਹੈ। ਕੈਲਗਰੀ ਇੱਕ ਡਰਾਈਵਿੰਗ ਸਿਟੀ ਆ, ਇੱਥੇ ਤੁਹਾਨੂੰ ਇੰਨੀ ਜ਼ਿਆਦਾ ਟਰਾਂਸਪੋਰਟੇਸ਼ਨ 'ਤੇ ਰਿਲਾਈ ਨਹੀਂ ਕਰ ਸਕਦੇ, ਇਹ ਮੈਂ ਸੁਣਿਆ ਵਾ ਖੈਰ। ਬਟ ਹਾਂ, ਕੈਲਗਰੀ ਡਾਊਨਟਾਊਨ 'ਚ ਰਹਿੰਦੇ ਹੋ, ਜੋ ਮੈਂ ਦੇਖਿਆ ਜਗ੍ਹਾ ਜਗ੍ਹਾ 'ਤੇ ਬੱਸ ਸਟਾਪਸ ਆ, ਯੂ ਸ਼ੁੱਡ ਨਾਟ ਵਰੀ ਅਬਾਊਟ ਦੈਟ। ਬਟ ਆਪਣੀ ਇੰਡੀਅਨ ਕਮਿਊਨਿਟੀ ਰਹਿੰਦੀ ਨਾਰਥ ਈਸਟ ਦੇ ਵਿੱਚ, ਜਿਹੜੀ ਕਿ ਕੈਲਗਰੀ ਡਾਊਨਟਾਊਨ ਤੋਂ ਥੋੜ੍ਹੀ ਜਿਹੀ ਦੂਰ ਪੈ ਜਾਂਦੀ ਆ। ਸੋ ਅਗਰ ਤੁਸੀਂ ਠੰਡਾਂ ਦੇ ਦਿਨ ਆ ਅਤੇ ਤੁਸੀਂ ਟਰੈਵਲ ਕਰਨਾ ਉੱਥੋਂ ਰੋਜ਼, ਫਿਰ ਡੈਫੀਨੇਟਲੀ ਆਈ ਥਿੰਕ ਯੂ ਵਿਲ ਨੀਡ ਅ ਵਹੀਕਲ ਫॉर दैट। ਐਂਡ ਆਈ ਵੁੱਡ ਲਾਈਕ ਟੂ ਐਡ ਔਨ ਵਨ ਮੋਰ ਥਿੰਗ ਜਿਹੜੀ ਕਿ ਹੈਗੀ ਆ ਸਮਰ ਟਾਈਮ ਲਈ ਕਾਫੀ ਜ਼ਿਆਦਾ ਇੰਪੋਰਟੈਂਟ, ਉਹਨਾਂ ਹੈਗੀ ਆ ਬੀਚਿਸ। ਹੁਣ ਆਪਣੇ ਟੋਰਾਂਟੋ ਦੇ ਤਾਂ ਬਹੁਤ ਸਾਰੀਆਂ ਬੀਚਿਸ ਮਿਲ ਜਾਂਦੀਆਂ ਐਂਡ ਕਾਫੀ ਸ਼ਾਨਦਾਰ ਬੀਚਿਸ ਨੇ, ਐਂਡ ਵਨ ਆਫ ਦ ਮੋਸਟ ਪੋਪੂਲਰ ਇਜ਼ ਵੁਡਬੈਂਡ ਬੀਚ ਐਂਡ ਸਕਾਰਬਰੋ ਬਲਫਰਸ ਪਾਰਕ, ਬਹੁਤ ਵਧੀਆ ਚੀਜ਼ ਹੈ। ਐਂਡ ਮਾਈ ਪਰਸਨਲ ਫੇਵਰੇਟ ਇਜ਼ ਗ੍ਰੈਂਡ ਬੈਂਡ, ਜਿਹੜੀ ਕਿ ਟੋਰਾਂਟੋ ਤੋਂ ਲਾਈਕ 2 hours ਦੀ ਡਰਾਈਵ ਆ, ਬਟ ਮੈਨ ਬੈਸਟ ਬੀਚ ਆਈਵ ਐਵਰ ਵਿਜ਼ਿਟਡ ਇਨ ਕੈਨੇਡਾ। ਬਟ ਇੱਥੇ ਕੈਲਗਰੀ ਦੇ ਵਿੱਚ ਆਈ ਡਿਡ ਨਾਟ ਸੀ ਐਨੀ ਸਿੰਗਲ ਬੀਚ। ਈਵਨ ਇਫ ਯੂ ਗੋ ਔਨ ਗੂਗਲ ਮੈਪਸ ਐਂਡ ਯੂ ਸਰਚ ਫॉर ਬੀਚਿਸ, ਜਿਹੜੇ ਸਰਚ ਰਿਜ਼ਲਟਸ ਆਉਂਦੇ ਆ, ਆਈ ਡੂ ਨਾਟ ਥਿੰਕ ਆਈ ਵੁੱਡ ਲਾਈਕ ਟੂ ਕਾਲ ਦੈਮ ਅ ਬੀਚ, ਉਹ ਬੀਚਿਸ ਨਹੀਂ ਹੈਗੀਆਂ। ਬਟ ਹਾਂ, this is something that come with the city, and ਇੱਥੇ beaches ਨਹੀਂ ਹੈਗੀਆਂ ਜੋ ਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ। Well, I was not able to find any beach in Calgary, but you do see mountains from here, and if you drive an hour from Calgary towards northwest, then you will be definitely surrounded by a lot of mountains. Other than that, ਆਖਰੀ ਗੱਲ ਜਿਹੜੀ ਆਉਂਦੀ ਹੈ ਮੋਸਟ ਇੰਪੋਰਟੈਂਟ, ਜਿਹੜੀ ਕਿ ਹਰ ਇੱਕ ਬੰਦੇ ਨੂੰ ਕੰਸੀਡਰ ਕਰਨੀ ਚਾਹੀਦੀ ਵਾਈਲ ਮੂਵਿੰਗ ਟੂ ਅਨਦਰ ਪ੍ਰੋਵਿੰਸ, ਉਹ ਹੈਗੀ ਆ ਜੌਬ ਓਪਰਚੁਨਿਟੀਜ਼। ਸੋ ਫਾਰ ਐਜ਼ ਪਰ ਮਾਈ ਐਕਸਪੀਰੀਅੰਸ, ਜੌਬ ਓਪਰਚੁਨਿਟੀਜ਼ ਡੈਫੀਨੇਟਲੀ ਇੱਥੇ ਬਹੁਤ ਜ਼ਿਆਦਾ ਲਿਮਿਟਡ ਐਜ਼ ਕੰਪੇਅਰ ਟੂ ਟੋਰਾਂਟੋ। ਆਈ ਮੀਨ ਇਫ ਆਈ ਐਮ ਇਨ ਟੋਰਾਂਟੋ, man, I cannot stay unemployed more than 24 hours। ਉੱਥੇ ਇੰਨੀਆਂ ਜ਼ਿਆਦਾ ਜੌਬ ਓਪਰਚੁਨਿਟੀਜ਼ ਆ ਹਰ ਕਿਸੇ ਲਈ, ਹਰ ਤਰੀਕੇ ਦੀ, ਹਰ ਇੱਕ ਇੰਡਸਟਰੀ ਦੀ, ਪਾਰਟ ਟਾਈਮ, ਫੁੱਲ ਟਾਈਮ, ਸੀਜ਼ਨਲ, ਕੁਛ ਵੀ, ਮਤਲਬ ਤੁਹਾਨੂੰ ਸਾਰੀਆਂ ਜੌਬ ਓਪਰਚੁਨਿਟੀਜ਼ ਅਵੇਲੇਬਲ ਆ। ਤੁਹਾਨੂੰ ਅਨਇੰਪਲੋਇਮੈਂਟ ਬਿਲਕੁਲ ਦੇਖਣ ਨੂੰ ਨਹੀਂ ਮਿਲੇਗੀ, ਬਟ ਇੱਥੇ ਇੱਦਾਂ ਦਾ ਸੀਨ ਨਹੀਂ ਹੈ। ਇੱਥੇ ਜੌਬ ਓਪਰਚੁਨਿਟੀਜ਼ ਕਾਫੀ ਲਿਮਿਟਡ ਆ, ਐਂਡ ਸਪੈਸ਼ਲੀ ਇਫ ਯੂ ਆਰ ਫਰੋਮ IT ਬੈਕਗਰਾਊਂਡ। IT ਦੀਆਂ ਇੱਥੇ ਬਹੁਤ ਜ਼ਿਆਦਾ ਕੰਪਨੀਜ਼ ਨਹੀਂ ਹੈਗੀਆਂ। IT ਦੀ ਤਾਂ ਮੈਨੂੰ ਜਿੰਨੀਆਂ ਮੈਨੂੰ ਜੌਬ ਓਪਰਚੁਨਿਟੀਜ਼ ਇੱਥੇ IT ਦੀਆਂ ਮਿਲੀਆਂ, ਆਈ ਕੈਨ ਕਾਊਂਟ ਦੈਮ ਔਨ ਮਾਈ ਫਿੰਗਰ ਟਿਪਸ, ਇੰਨੀਆਂ ਘੱਟ ਇੱਥੇ ਓਪਰਚੁਨਿਟੀਜ਼ ਆ। ਸੋ ਅਗਰ ਤੁਸੀਂ ਕਿਸੇ ਸਪੈਸੀਫਿਕ ਬੈਕਗਰਾਊਂਡ ਦੇ ਵਿੱਚ ਆਲਰੇਡੀ ਬਹੁਤ ਮਾਸਟਰੀ ਕਰ ਚੁੱਕੇ ਹੋ, ਤੁਹਾਨੂੰ ਲੱਗਦਾ ਤੁਸੀਂ ਆਲਰੇਡੀ $1,00,000 ਦੇ ਆਸ-ਪਾਸ ਦਾ ਪੈਕੇਜ ਕਮਾ ਰਹੇ ਹੋ, ਐਂਡ ਤੁਸੀਂ ਐਂਟਰੀ ਲੈਵਲ ਪੋਜੀਸ਼ਨ 'ਤੇ ਨਹੀਂ ਹੋ ਕਿ ਤੁਸੀਂ ਬੜੇ ਆਰਾਮ ਨਾਲ ਪੋਜੀਸ਼ਨ ਕੋਈ ਹੋਰ ਮਿਲਦੀ ਲੈ ਲਓਗੇ, ਤੁਸੀਂ ਯੂ ਡੋਂਟ ਵਾਂਟ ਟੂ ਮੇਕ ਅ ਸਵਿਚ ਇਨ ਯੂਰ ਕਰੀਅਰ, ਦੈਨ ਯੂ ਸ਼ੁੱਡ ਡੈਫੀਨੇਟਲੀ ਲੁੱਕ ਫॉर ਅ ਜੌਬ ਆਫਰ ਬਿਫੋਰ ਮੂਵਿੰਗ ਟੂ ਕੈਲਗਰੀ। ਠੀਕ ਹੈ ਜੀ। ਸੋ ਆਹੀ ਮੇਰਾ ਕੁਇਕ ਰਿਵਿਊ ਸੀਗਾ, ਕੁਇਕ ਇੰਪ੍ਰੈਸ਼ਨਸ ਮੈਂ ਜਿਹੜੀ ਸ਼ੇਅਰ ਕਰਨਾ ਚਾਹੁੰਦਾ ਸੀ ਅਬਾਊਟ ਦ ਸਿਟੀ ਇਟਸੈਲਫ। ਬਾਕੀ ਹਾਂ, ਸੋ ਫਾਰ ਕੈਲਗਰੀ ਮੈਨੂੰ ਇਸ ਕਰਕੇ ਵਧੀਆ ਲੱਗੇ ਕਿ ਕਾਫੀ ਜ਼ਿਆਦਾ ਚੀਪ ਆ, ਐਂਡ ਆਈ ਥਿੰਕ ਇੱਥੇ ਵੀ ਹੌਲੀ ਹੌਲੀ ਸਾਰੀਆਂ ਚੀਜ਼ਾਂ ਐਸਟੈਬਲਿਸ਼ ਹੋਣਗੀਆਂ, ਜਸਟ ਲਾਈਕ ਇਨ ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਇੱਥੇ ਵੀ ਚੀਜ਼ਾਂ ਐਸਟੈਬਲਿਸ਼ ਹੋਣਗੀਆਂ। ਇਸ ਕਰਕੇ ਜਿਹੜੇ ਬੰਦੇ ਇੱਥੇ ਪਹਿਲਾਂ ਆ ਜਾਣ ਅਤੇ ਉਹਨਾਂ ਨੂੰ ਫਿਰ ਮੌਜ ਹੀ ਮੌਜ ਆ ਬਾਅਦ ਵਿੱਚ, ਕਿਉਂਕਿ ਹੌਲੀ ਹੌਲੀ ਸਾਰੀ ਚੀਜ਼ਾਂ ਐਸਟੈਬਲਿਸ਼ ਹੋਣੀ, ਐਂਡ ਯੂ ਵਿਲ ਗਰੋ ਵਿਦ ਦ ਗਰੋਥ ਇਨ ਯੂਰ ਸਿਟੀ। ਅਤੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜਿਵੇਂ ਤੁਹਾਡਾ ਦਿਲ ਕਰੇ, ਐਂਡ ਆਈ ਵਿਲ ਸੀ ਯੂ ਇਨ ਦ ਨੈਕਸਟ ਵਨ।